हेलो, सत श्री अकाल। अज आप, मैनू लगता है कि तुसी सारे जाने जड़े मैनू जानते हैं कि मेरा नाम कुलविंदर समरा हैगा आ। तो अज की जड़ी अपनी क्लास हैगी आ, ये सोशल मीडिया ते हैगी आ। सोशल मीडिया जिदा ओदे तो तुसी कह सकते हैं, आप जिदा फेसबुक क्रिएट करते हैं, इंस्टाग्राम हैगा, ट्विटर हैगा, ये अजकल का युग बन गया कि जदों का कोविड होया आ कि असी ए सारा कुछ, कोविड होने तो बाद आप सारा कुछ ऑनलाइन हो गया आ। तो उदा भी जो सोचिए जदों की यह टेक्नोलॉजी आई है, जिदा हम फोन हैगा, इंटरनेट हैगा, ये आप दिन ब दिन रोज की रोज अगे होर चीजा बढ़ा रहे हैं, एक दूजे के लागे जा रहे हैं। असं झट फोन करके एक दूजे को देख सकते हैं, एक दूजे के चीजा शेयर कर सकते हैं। जी अज की मीटिंग हैगी है, जिदा हम अपने को सारे को फेसबुक हैगी है। ते जे जे आप चाहिए जिदा फेसबुक से अपने परिवार के नाल संबंध रखना, अपना सके संबंधियों के नाल, ते असी वह भी कर सकते हैं। तो दूसरी चीज हैगी है कि जिदा अज सारे आप घर तो काम कर रहे हैं, तो घर तो काम करने लई उहदे विच असी किदां होर वाधा कर सकते हैं सोशल मीडिया के थ्रू। तो मैं तुहाडे नाल आप फेसबुक बारे गल करांगे। ते उहदे तो जिहड़ा फेसबुक हैगा आ, फेसबुक ते जे आपां कहिंदे आ कि जिदा जिहड़े भी ए, मैं जे दसणा होवे, मैं नैटवर्किंग मार्केटिंग दे नाल काम करदी हैगी आ। ते जिहड़ा मेरा काम आ, मेरी कंपनी दा नां हैगा आ इम्यून सिस्टम कंपनी। एंड कदों तो मैं इस कंपनी बारे जां लर्न करना जां सीखना शुरू किया, जदों मेरे बेटे दी डैथ हो गई, उहदे तो बाद मैनूं काफ़ी ज़्यादा जिदा बई हैल्थ बारे पढ़न दा जां चीज़ां सीखण दा सबब बनिया। तो मैं कई बार कहनी हाँ कि हर जरा काम आ, जो एक दरवाजा बंद हों तो दूजा खो परमात्मा हो खोल दिता। तो मैं अपनी सेहत बारे पढ़ना सीखना शुरू किया, क्योंकि जो मैं स्ट्रैस की गोली लग गई थी। तो अज मैं कह सकती हाँ कि इम्यून सिस्टम एक बहुत वधिया टूल हैगा, पर क्लास के नाल कोई रिलेशन नहीं हैगा। तुसी जिदा जेडे भी लोग जिदा हुण आपां कोई भी काम करते हैं, घर तो काम करते हैं, तो जो वो कामां नूं आपां करना आ जां बधाउणा चाहुंदे आ सोशल मीडिया से, तो किदां करना आ। ਇਹਦੇ ਵਿੱਚ ਕੋਈ ਵੀ ਬੰਦਾ ਆਪਣੀ ਕਲਾਸ ਦੇ ਵਿੱਚ ਐਂਟਰ ਕਰ ਸਕਦਾ। ਅਸੀਂ ਵੀਕਲੀ ਕਲਾਸ ਕਰਨ ਦੀ ਕੋਸ਼ਿਸ਼ ਕਰਾਂਗੇ, ਇੱਕ ਵੀਕ ਇੰਗਲਿਸ਼, ਪੰਜਾਬੀ, ਸਪੈਨਿਸ਼, ਸਾਡੇ ਕੋਲ ਤਿੰਨ ਲੈਂਗੁਏਜ ਹੈਗੀਆਂ ਸੋ ਫਾਰ। ਤੇ ਅੱਜ ਦੀ ਕਲਾਸ ਇਹ ਪੰਜਾਬੀ 'ਚ ਹੈਗੀ ਆ, ਜਿਹੜੀ ਪਿਛਲੀ ਵੀਕ ਸੀਗੀ ਉਦੋਂ ਆਪਾਂ ਇੰਗਲਿਸ਼ ਦੇ ਵਿੱਚ ਕਲਾਸ ਕੀਤੀ ਸੀ। ਗਿਵ ਮੀ ਅ ਕਪਲ ਸੈਕਿੰਡ ਵੇਅਰ ਆਈ ਕੈਨ ਸ਼ੇਅਰ ਮਾਈ ਸਕਰੀਨ। ओके, आई थिंक यू गाइस कैन सी माई स्क्रीन। इफ एनी बडी कैन गिव मी थम्स अप, यस यू कैन सी योर स्क्रीन एंड आई विल रियली अप्रिशिएट। एनी बडी कैन सी माई स्क्रीन नाउ? एनी बडी कैन टेल मी? What happened? No. So my ਸਰਬਜੀਤ ਭਾਅ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਮੈਨੂੰ ਦੱਸ ਸਕਦੇ ਹੋ ਕਿ ਤੁਸੀਂ ਸਕਰੀਨ ਦੇਖ ਰਹੇ ਹਾਂ, ਸਕਰੀਨ ਦੇ ਉੱਤੇ ਜੋਮ ਵਾਲੀ ਜਿਹੜੀ ਫੇਸਬੁੱਕ ਦੀ ਸਕਰੀਨ ਹੈਗੀ ਆ, ਕੋਈ ਵੀ ਜਾਣਾ ਜਿਹੜੇ ਮੀਟਿੰਗ ਦੇ ਵਿੱਚ ਜੁਆਇਨ ਹੈਗੇ ਆ, ਆਈ ਹੋਪ ਯੂ ਵਿਲ ਸੀ। ਇਹ ਮੇਰਾ ਜਿਹੜਾ ਫੇਸਬੁੱਕ ਦਾ ਪੇਜ ਹੈਗਾ, ਜੇ ਹੁਣ ਆਪਾਂ ਇਹਨੂੰ ਦੇਖ ਸਕਦੇ ਹਾਂ, ਇਹਦੇ ਤੇ ਅਸੀਂ ਜਿਹੜਾ ਮੇਰਾ ਫਸਟ ਪੇਜ ਹੈਗਾ ਆ, ਇਹਦੇ ਤੇ ਮੈਂ ਅੱਜ ਜਿਹੜੀ ਫੋਟੋ ਕਵਰ ਕੀਤੀ ਆ। ਦਾ ਫਸਟ ਥਿੰਗ, ਲਾਈਕ ਜੋ ਤੁਹਾਡੇ ਕੋਲ ਫੇਸਬੁੱਕ ਹੁੰਦੀ ਆ, ਉਹਦੇ ਤੇ ਤੁਹਾਡਾ ਪੇਜ ਨਾਂ ਹੈਗਾ ਆ, ਫਿਰ ਹੋਮ ਹੈਗਾ, ਫਿਰ ਕ੍ਰੀਏਟ ਹੈਗਾ, ਫਿਰ ਉਸ ਤੋਂ ਬਾਅਦ ਫਰੈਂਡਸ ਹੈਗੇ ਆ, ਇੱਥੇ ਮੈਸੇਜ ਆ ਸਕਦੇ ਆ, ਇੱਥੇ ਨੋਟੀਫਿਕੇਸ਼ਨਸ ਹੁੰਦੀਆਂ ਆ। ਤੇ ਅਸੀਂ ਅੱਜ ਤੁਹਾਨੂੰ ਦਿਖਾ ਰਹੇ ਆ ਕਿ ਜਿਹੜਾ ਇਹ ਚੀਜ਼ ਹੈਗੀ ਆ, ਇਹ ਵਾਲਾ ਜਿਹੜਾ ਹੈਗਾ ਆ, ਜਿੱਦਾਂ ਮੇਰਾ ਫਰੰਟ ਪੇਜ ਹੈਗਾ ਆ, ਉਹਦੇ ਤੇ ਲਿਖਿਆ ਹੋਇਆ ਦਿਨ ਚੜ੍ਹਿਆ ਹਰ ਦਿਨ ਵਰਗਾ, ਪਰ ਇਹ ਦਿਨ ਕੁਛ ਖਾਸ ਹੋਵੇ, ਆਪਣੇ ਲਈ ਤਾਂ ਮੰਗਦੇ ਹਾਂ ਰੋਜ਼, ਅੱਜ ਸਰਬੱਤ ਦੇ ਭਲੇ ਦੀ ਅਰਦਾਸ ਹੋਵੇ।
ਤੇ ਇਹਦੇ ਤੋਂ ਬਾਅਦ ਮੇਰੀ ਜਿਹੜੀ ਆਪਣੀ ਅੱਜ ਦੀ ਫੋਟੋ ਹੈਗੀ ਆ ਉੱਤੇ ਮੈਂ ਅਪਡੇਟ ਕੀਤੀ ਆ ਮੇਰੀਆਂ 3 ਡਾਟਰਸ ਹੈਗੀਆਂ ਮੇਰੇ ਮਾਮ ਡੈਡ ਹੈਗੇ ਤੇ ਮੇਰੀ ਫੋਟੋ ਹੈਗੀ ਆ ਕਿ ਤੁਹਾਡਾ ਮੇਰਾ ਪਰਿਵਾਰ ਅੱਜ ਮੈਂ ਫੈਮਿਲੀ ਦੇ ਵਿੱਚ ਬੈਠੀ ਆ ਪਰਮਾਤਮਾ ਭਾਗਾਂ ਵਾਲਾ ਦਿਨ ਹੈਗਾ ਆ ਤੇ ਉਹਦੇ ਤੋਂ ਬਾਅਦ ਆਪਾਂ ਅੱਜ ਗੱਲ ਕਰ ਰਹੇ ਸੀ ਕਿ ਅਸੀਂ ਅੱਜ ਤੁਹਾਨੂੰ ਦੱਸ ਰਹੇ ਹਾਂ ਕ੍ਰੀਏਟ ਆ ਥਿੰਗ ਆ ਜਿਹੜਾ ਕ੍ਰੀਏਟ ਵਰਡ ਹੈਗਾ ਆ ਤੁਸੀਂ ਇੱਥੇ ਦੇਖ ਰਹੇ ਜਿੱਥੇ ਮੇਰਾ ਕਰਸਰ ਹੈਗਾ ਆ ਜੇ ਆਪਾਂ ਇੱਥੇ ਕਰਦੇ ਹੈਗੇ ਆ ਇਹਦੇ ਤੋਂ ਤੁਸੀਂ ਜਿੱਦਾਂ ਪੇਜ ਕ੍ਰੀਏਟ ਕਰ ਸਕਦੇ ਆ ਤੁਸੀਂ ਐਡ ਕ੍ਰੀਏਟ ਕਰ ਸਕਦੇ ਆ ਤੁਸੀਂ ਗਰੁੱਪ ਕ੍ਰੀਏਟ ਕਰ ਸਕਦੇ ਆ ਈਵੈਂਟ ਕ੍ਰੀਏਟ ਕਰ ਸਕਦੇ ਆ ਮਾਰਕੀਟ ਪਲੇਸ ਲਿਸਟਿੰਗਸ ਹੁੰਦੀਆਂ ਤੇ ਫੰਡ ਰੇਜ਼ਿੰਗ ਹੈਗੇ ਇਹ ਫੇਸਬੁੱਕ ਤੁਹਾਨੂੰ ਫ੍ਰੀ ਆਪਸ਼ਨ ਦੇ ਰਿਹਾ ਪਰ ਆਪਾਂ ਨੂੰ ਇਹ ਕ੍ਰੀਏਟ ਕਰਨ ਲਈ ਸਾਰਾ ਕੁਝ ਕਿਵੇਂ ਕਰਨਾ ਹੈ ਤੇ ਅੱਜ ਅਸੀਂ ਜੇ ਜਿੱਦਾਂ ਮੈਂ ਤੁਹਾਨੂੰ ਮੇਰੇ ਪੇਜ ਕ੍ਰੀਏਟ ਕੀਤੇ ਜਾਂ ਨਹੀਂ ਕੀਤਾ ਹੈਗਾ ਤਾਂ ਤੁਸੀਂ ਇਹਦੇ ਤੇ ਕ੍ਰੀਏਟ ਕਰਨ ਲਈ ਖੋਲਦੇ ਹੈਗੇ ਆ ਪੇਜ ਇਹਦੇ ਵਿੱਚ ਆਪਸ਼ਨਸ ਹੈਗੀਆਂ ਇਹ ਅਸੀਂ ਨੈਕਸਟ ਵੀਕ ਦੀ ਕਲਾਸ 'ਚ ਰੱਖਾਂਗੇ ਪਰ ਮੈਂ ਅੱਜ ਤੁਹਾਨੂੰ ਆਪਣਾ ਕ੍ਰੀਏਟ ਕੀਤਾ ਹੋਇਆ ਪੇਜ ਦਿਖਾਵਾਂਗੀ ਉਹਦੇ ਵਿੱਚ ਕੀ ਹੈਗਾ ਆ ਮੈਂ ਅੱਜ ਤੁਹਾਨੂੰ ਦਿਖਾ ਰਹੀ ਹਾਂ ਇਮਿਊਨ ਸਿਸਟਮ ਇਮਿਊਨ ਸਿਸਟਮ ਮੇਰੇ ਪੇਜ ਦਾ ਨਾਂ ਹੈਗਾ ਇਮਿਊਨ ਸਿਸਟਮ ਐਵਰੀਥਿੰਗ ਯੂ ਆਲਵੇਜ ਵਾਂਟ ਟੂ ਡੂ ਇਹਦੇ ਵਿੱਚ ਜਿਹੜੇ ਹੈਗੇ ਆ ਇਹਦੇ ਵਿੱਚ ਜੁਆਇਨ ਦੀ ਆਪਸ਼ਨ ਆ ਨੋਟੀਫਿਕੇਸ਼ਨਸ ਆ ਸ਼ੇਅਰ ਆ ਤੇ ਮੋਰ ਇਹਦੇ ਵਿੱਚ ਤੁਸੀਂ ਕੀ ਕਰ ਸਕਦੇ ਤੁਸੀਂ ਆਪਣੇ ਜਿੱਦਾਂ ਕਲਾਸ ਲਈ ਕ੍ਰੀਏਟ ਕਰ ਸਕਦੇ ਹੈਗੇ ਆ ਟੋਪਿਕ ਇਹਦੇ ਤੇ ਪਿਕਚਰ ਸ਼ੇਅਰ ਕਰ ਸਕਦੇ ਆ ਪੇਜ ਅਬਾਊਟ ਕੀ ਹੈਗਾ ਆ ਇਹਦੇ ਵਿੱਚ ਜਿਹੜਾ ਇਹਦਾ ਮੇਰਾ ਪੇਜ ਹੈਗਾ ਆ ਉਹਦੇ ਤੇ ਕਿ ਇਹਦੇ ਵਿੱਚ ਲਿਖਿਆ ਹੋਇਆ ਮੇਰਾ ਸਿਹਤਮੰਦ ਰਹੋ ਤੇ ਸਿਹਤਮੰਦ ਖਾਣਾ ਖਾਓ ਅਸੀਂ ਹਮੇਸ਼ਾ ਇਮਿਊਨ ਸਿਸਟਮ ਬਾਰੇ ਸੁਣਦੇ ਹਾਂ ਪਰ ਅਸੀਂ ਕਦੇ ਵੀ ਇਹਦੇ ਸਿੱਖਣ ਦੀ ਕੋਸ਼ਿਸ਼ ਨਹੀਂ ਕਰਦੇ ਇਹ ਕਿਵੇਂ ਕੰਮ ਕਰਦਾ ਹੈ ਮੌਸਮ ਤੇ ਬਿਮਾਰੀ ਦੇ ਵਿਰੁੱਧ ਲੜਨ ਲਈ ਸਰੀਰ ਨੂੰ ਕਿਵੇਂ ਤਾਕਤਾਂ ਦਿੰਦਾ ਹੈ ਇਹਦੇ ਵਿੱਚ ਮੇਰੀ ਉਹ ਡਿਸਕ੍ਰਿਪਸ਼ਨ ਲਿਖੀ ਹੋਈ ਹੈ ਉਹਦੇ ਤੋਂ ਬਾਅਦ ਫਿਰ ਅਸੀਂ ਡਿਸਕਸ਼ਨ ਦੇਖ ਰਹੇ ਹਾਂ ਲੈਫਟ ਹੈਂਡ ਸਾਈਡ ਤੇ ਟੋਪਿਕ ਹੈਗਾ ਆ ਉਹਦੇ ਵਿੱਚ ਅਸੀਂ ਜੋ ਵੀ ਆਪਣੇ ਪੇਜ ਤੇ ਕ੍ਰੀਏਟ ਕਰਦੇ ਹਾਂ ਜਾਂ ਜੋ ਵੀ ਜਨਰੇਟ ਕਰਦੇ ਹਾਂ ਉਹਨੂੰ ਪਬਲਿਕ ਦੇਖ ਸਕਦੀ ਆ ਫਿਰ ਉਹ ਤੋਂ ਬਾਅਦ ਈਵੈਂਟਸ ਹੈਗੇ ਵੀਡੀਓ ਫੋਟੋਜ਼ ਹੈਗੀਆਂ ਆ ਗਰੁੱਪ ਲਿਸਟਿੰਗਸ ਹੈਗੀਆਂ ਆ ਇੱਦਾਂ ਦੀਆਂ ਜਿਹੜੀਆਂ ਸਾਰੀਆਂ ਚੀਜ਼ਾਂ ਹੈਗੀਆਂ ਜਿਹੜੇ ਵੀ ਲੋਕ ਮੈਨੂੰ ਪੇਜ ਵਾਚ ਕਰ ਰਹੇ ਆ ਲਾਈਵ ਮੈਂ ਉਹਨਾਂ ਨੂੰ ਕਹਾਂਗੀ ਕਿ ਜੇ ਤੁਸੀਂ ਵੀ ਇਹਨੂੰ ਚੰਗਾ ਸਮਝ ਰਹੇ ਤੇ ਆਪਣੇ ਜਾਣਨ ਵਾਲਿਆਂ ਨਾਲ ਆਪਣੇ ਪੇਜ ਤੇ ਸ਼ੇਅਰ ਕਰ ਸਕਦੇ ਆ ਤੇ ਦੂਸਰੀ ਚੀਜ਼ ਮੈਂ ਕਹਾਂਗੀ ਕਿ ਤੁਸੀਂ ਮੇਰੀ ਸਕਰੀਨ ਦੇਖ ਸਕਦੇ ਆ ਜੇ ਮੈਨੂੰ ਕੋਈ ਮੈਸੇਜ ਦੇ ਵਿੱਚ ਲਿਖ ਕੇ ਦੱਸ ਸਕੇ ਤਾਂ ਆਈ ਐਮ ਰੀਅਲੀ ਐਪਰੀਸ਼ੀਏਟ ਤੇ ਇਹ ਜਿਹੜੀਆਂ ਇੱਦਾਂ ਸਾਡੀਆਂ ਜਿਹੜਾ ਪੇਜ ਹੈਗਾ ਪੇਜ ਦਾ ਤੇ ਗਰੁੱਪ ਦਾ ਫਰਕ ਕੀ ਹੈਗਾ ਆ ਜਦੋਂ ਅਸੀਂ ਪੇਜ ਤੇ ਗਰੁੱਪ ਦੀ ਗੱਲ ਕਰਦੇ ਹਾਂ ਜਿਹੜਾ ਪੇਜ ਆ ਉਹਦੇ ਤੇ ਤੁਸੀਂ ਆਪਣੀ ਇਨਫੋਰਮੇਸ਼ਨ ਛੱਡ ਸਕਦੇ ਆ ਕਿ ਤੁਸੀਂ ਕਿੰਨੇ ਘੰਟੇ ਇਹਦੇ ਤੇ ਪੇਜ ਤੇ ਐਕਟਿਵ ਰਹਿੰਦੇ ਆ ਜਾਂ ਜਦੋਂ ਕਦੋਂ ਰਿਸਪੋਂਸ ਵਾਪਸ ਕਰੋਗੇ ਆਪਣੀ ਇਨਫੋਰਮੇਸ਼ਨ ਫੋਨ ਵਗੈਰਾ ਛੱਡ ਸਕਦੇ ਆ ਵੈਬਸਾਈਟ ਦੇ ਸਕਦੇ ਆ ਤੇ ਕਨੈਕਟ ਕਰ ਸਕਦੇ ਆ ਲੋਕਾਂ ਨਾਲ ਵੀ ਤੇ ਤੁਸੀਂ ਆਪਣੀ ਜਾਣਕਾਰੀ ਉਹਦੇ ਤੇ ਛੱਡ ਸਕਦੇ ਆ ਇੱਕ ਕਿਸਮ ਦਾ ਇਹ ਤੁਹਾਡਾ ਫ੍ਰੀ ਆਫ ਕੋਸਟ ਐਡਵਰਟਾਈਜ਼ਿੰਗ ਪਲੇਟਫਾਰਮ ਹੈਗਾ ਆ ਤੇ ਇਹਨੂੰ ਤੁਸੀਂ ਪ੍ਰਾਈਵੇਟ ਨਹੀਂ ਕਰ ਸਕਦੇ ਜਿਹੜੇ ਪੇਜਸ ਆ ਉਹ ਹਮੇਸ਼ਾ ਪਬਲਿਕ ਲਈ ਹੁੰਦੇ ਆ ਪਬਲਿਕ ਇਨਫੋਰਮੇਸ਼ਨ ਹੁੰਦੀ ਆ ਤੁਸੀਂ ਪਬਲਿਕ ਦੀਆਂ ਚੀਜ਼ਾਂ ਉਹਦੇ ਤੇ ਸ਼ੇਅਰ ਕਰਦੇ ਕਮਿਊਨਿਟੀ ਨੂੰ ਜਿੱਦਾਂ ਸਾਡੇ ਗੁਰੂ ਸਾਹਿਬ ਨੇ ਵੀ ਕਿਹਾ ਆ ਤਨ ਮਨ ਤੇ ਧਨ ਨਾਲ ਕੰਮ ਕਰਨੇ ਤੇ ਜਿਹੜਾ ਤਨ ਆ ਉਹਦੇ ਨਾਲ ਤੁਸੀਂ ਆਪਣੀ ਚੰਗੀ ਸਿਹਤ ਦੀ ਸਿਹਤ ਸੰਭਾਲ ਕਰ ਸਕਦੇ ਆ ਜਿਹੜਾ ਮਨ ਆ ਉਹਨੂੰ ਰੱਖਣ ਲਈ ਤੁਸੀਂ ਮੈਡੀਟੇਸ਼ਨ ਕਰਦੇ ਆ ਤੇ ਉਹ ਅਸੀਂ ਕਈ ਤਰ੍ਹਾਂ ਦੇ ਨਾਲ ਕਮਾਉਂਦੇ ਹਾਂ ਤੇ ਕਈ ਤਰ੍ਹਾਂ ਦੇ ਨਾਲ ਉਹਨੂੰ ਵਰਤਦੇ ਹਾਂ ਇਹ ਚੀਜ਼ਾਂ ਕਰਦੇ ਕਰਦੇ ਹੀ ਮੈਂ ਅੱਜ ਇਹ ਜਿੱਦਾਂ ਦੱਸ ਰਹੀ ਹਾਂ ਜਿਹੜਾ ਇਹ ਪੇਜ ਹੈਗਾ ਹੈ ਫ੍ਰੀ ਐਡਵਰਟਾਈਜ਼ ਕਰਨ ਲਈ ਬਹੁਤ ਵਧੀਆ ਇੱਕ ਸੋਰਸ ਹੈਗਾ ਬਟ ਇਟ ਟੇਕ ਅ ਟਾਈਮ ਜੇ ਤੁਸੀਂ ਇਹਨੂੰ ਇਹ ਕਰਨਾ ਚਾਹੁੰਦੇ ਆ ਉਹਦੇ ਤੋਂ ਬਾਅਦ ਜਿੱਦਾਂ ਹੁਣ ਮੇਰਾ ਜਿਹੜਾ ਪੇਜ ਹੈਗਾ ਆ ਆਈ ਐਮ ਲਾਈਕ ਅ ਗਰੋਇੰਗ ਔਰਗੈਨਿਕਲੀ ਬਟ ਆਈ ਪੇ ਸਮ ਟਾਈਮ ਫੋਰ ਲਾਈਕ ਇਫ ਆਈ ਐਮ ਸੇਇੰਗ ਸਮ ਟਾਈਮ ਆਈ ਪੇ ਫੋਰ ਐਡਵਰਟਾਈਜ਼ ਟੂ Yesterday's I'm like going through my companies like how much they donate through the COVID like what kind of supplies they give and how they're ready in the other countries they are doing that I create these things then this is because page for immune system then I put like if your immune system strong enough to tackle the current age or if your immune system successful it depends how you look ਜਿਹੜਾ ਇਮਿਊਨ ਸਿਸਟਮ ਆ ਉਹ ਤੁਹਾਨੂੰ ਜਿੰਦਾ ਰੱਖਦਾ ਆ ਜਿੰਦਾ ਰੱਖਣ ਲਈ ਇਮਿਊਨ ਸਿਸਟਮ ਦੀ ਅੱਜ ਬਹੁਤ ਲੋੜ ਆ ਇਹ ਹੈਗਾ ਗਰੁੱਪ ਬਾਰੇ ਨੈਕਸਟ ਵੀਕ ਆਪਾਂ ਤੁਹਾਨੂੰ ਇਹਦੇ ਤੇ ਸਿਖਾਲਾਂਗੇ ਕਿ ਤੁਸੀਂ ਪੇਜ ਵਗੈਰਾ ਸ਼ਡਿਊਲ ਕਿਵੇਂ ਕਰ ਸਕਦੇ ਆ ਤੇ ਜਿਹੜਾ ਇਹ ਅੱਜ ਦੀ ਇਹ ਗੱਲਬਾਤ ਹੈਗੀ ਆ ਜਾਂ ਜਿੱਦਾਂ ਇਹਦੇ ਤੇ ਵੀਡੀਓ ਅਸੀਂ ਵਾਚ ਪਾਰਟੀਜ਼ ਕਰ ਸਕਦੇ ਹਾਂ ਆਪਣੇ ਗਰੁੱਪਸ ਦੇ ਵਿੱਚ ਜਾਂ ਵੀਡੀਓ ਕ੍ਰੀਏਟ ਕਰ ਸਕਦੇ ਹਾਂ ਜਾਂ ਜੋ ਵੀ ਤੁਹਾਡਾ ਰੋਜ਼ ਦਾ ਮੋਮੈਂਟਮ ਹੈਗਾ ਤੇ ਉਹ ਕਰ ਸਕਦੇ ਸੈਕਿੰਡ ਥਿੰਗ ਹੁਣ ਮੈਂ ਤੁਹਾਨੂੰ ਦਿਖਾਵਾਂਗੀ ਗਰੁੱਪ ਦੀ ਸੈਟਿੰਗ ਗਰੁੱਪ ਮੇਰਾ ਜਿਹੜਾ ਹੈਗਾ ਮੈਂ ਅੱਜ ਤੁਹਾਨੂੰ ਉਹ ਦਿਖਾ ਰਹੀ ਹਾਂ ਜਿੱਦਾਂ ਮੇਰਾ ਇੱਕ ਗਰੁੱਪ ਹੈਗਾ ਆ ਵਰਕ ਫਰੋਮ ਹੋਮ ਤੇ ਇਹਦੇ ਤੇ ਆਪਾਂ ਡਬਲ ਕਲਿੱਕ ਕਰਕੇ ਜਿੱਦਾਂ ਜਾ ਰਹੇ ਹਾਂ ਮੇਰਾ ਪੇਜ ਦਾ ਨਾਂ ਹੈਗਾ ਵਰਕ ਫਰੋਮ ਹੋਮ ਆ ਮੈਂ ਕੱਲ੍ਹ ਮਾਮ ਆਪਣੀ ਦੇ ਘਰ ਸੀਗੀ ਤੇ ਉੱਥੇ ਆਪਾਂ ਬਾਹਰ ਬੈਠੇ ਪਾਰਕ ਦੇ ਵਿੱਚ ਕੰਮ ਕਰ ਰਹੇ ਸੀ ਤੇ ਮੈਂ ਉਹ ਦੱਸ ਰਹੀ ਇਹਦੇ ਵਿੱਚ ਵੀ ਹੈਗਾ ਜਿੱਦਾਂ ਹੁਣ ਤੁਸੀਂ ਇੱਥੇ ਦੇਖ ਸਕਦੇ ਆ ਲਿਖਿਆ ਹੋਇਆ ਨਾ ਪਬਲਿਕ ਗਰੁੱਪ ਵਰਕ ਫਰੋਮ ਹੋਮ
फिर ਇਹਦੇ ਵਿੱਚ ਵੀ ਅਬਾਊਟ ਹੈਗਾ ਜਿਹੜਾ ਇਹ ਗਰੁੱਪ ਹੈਗਾ ਜਦੋਂ ਅਸੀਂ ਕ੍ਰੀਏਸ਼ਨ ਕਰਨੀ ਆ ਅਸੀਂ ਆਪਣੇ ਹਿਸਾਬ ਦੇ ਨਾਲ ਇਹਦੀ ਡਿਸਕ੍ਰਿਪਸ਼ਨ ਕਰ ਸਕਦੇ ਤਾਂ ਕਿ ਜਦੋਂ ਤੁਹਾਨੂੰ ਕੋਈ ਲੱਭ ਰਿਹਾ ਆ ਇਨਸਾਨ ਤੇ ਉਹਨੂੰ ਪਤਾ ਹੋਵੇ ਇਸ ਗਰੁੱਪ ਦੇ ਵਿੱਚ ਕੀ ਕੀ ਉਹ ਕਰ ਰਹੇ ਆ ਤੇ ਇਹਦੇ ਕੀ ਰੂਲਸ ਐਂਡ ਰੈਗੂਲੇਸ਼ਨਸ ਹੈਗੇ ਆ ਜੇ ਹੁਣ ਮੈਂ ਤੁਹਾਨੂੰ ਦਿਖਾਲਾ ਅਬਾਊਟ ਦਾ ਗਰੁੱਪ ਦਾ ਡਿਸਕ੍ਰਿਪਸ਼ਨ ਮੇਰੀ ਲਿਖੀ ਹੋਈ ਹੈਗੀ ਆ ਦਿਸ ਇਜ਼ ਦਾ ਵੈਬਸਾਈਟ ਫਾਰ ਪੀਪਲ ਦੈਟ ਇੰਜੋਏ ਐਂਡ ਥਾਟ ਵਰਕਿੰਗ ਫਰੋਮ ਹੋਮ ਆਫ ਫਰੀਡਮ ਐਂਡ ਫਾਈਨੈਂਸ਼ੀਅਲ ਇੰਡੀਪੈਂਡੈਂਸ ਜਿਹੜੇ ਲੋਕ ਘਰ ਤੋਂ ਕੰਮ ਕਰਨਾ ਚਾਹੁੰਦੇ ਆ ਇੰਡੀਪੈਂਡੈਂਟ ਰਹਿਣਾ ਚਾਹੁੰਦੇ ਆ ਆਪਣੇ ਆਪ ਨੂੰ ਇੰਜੋਏ ਕਰਨਾ ਚਾਹੁੰਦੇ ਆ ਤੇ ਸੈਕੰਡ ਹੈਗਾ ਆ ਕਿ ਇਹਦਾ ਕੋਈ ਪ੍ਰਾਈਸ ਵਾਚ ਨਹੀਂ ਹੈਗਾ ਯੋਰ ਚਿਲਡਰਨ ਆਰ ਗਰੋਇੰਗ ਯੋਰ ਪਾਰਟਨਰਸ ਇੰਜੋਏ ਫਰੈਸ਼ ਕੁਕਡ ਹੋਮ ਮੀਲਸ ਐਵਰੀ ਡੇ ਦੈਟਸ ਲਾਈਕ ਮਾਈ ਓਨ ਓਪੀਨੀਅਨ ਜਦੋਂ ਮੈਂ ਹੁਣ ਘਰ ਰਹੀ ਹਾਂ ਤੇ ਮੈਂ ਰੋਜ਼ ਬੱਚਿਆਂ ਨੂੰ ਵੱਧਦੇ ਫੁੱਲਦੇ ਦੇਖਿਆ ਮੈਂ ਹਰ ਟਾਈਮ ਉਹਨਾਂ ਨਾਲ ਸਪੈਂਡ ਕੀਤਾ ਮੈਂ ਘਰ ਤੋਂ ਐਵਰੀ ਡੇ 3 ਟਾਈਮ ਮੀਲ ਕੁੱਕ ਕਰਦੀ ਰਹੀ ਹਾਂ ਵੈਬਸਾਈਟ ਡਿਜ਼ਾਈਨ ਕਰਨੀ ਸਿੱਖੀ ਹੋਰ ਬਹੁਤ ਤਰ੍ਹਾਂ ਦੀਆਂ ਚੀਜ਼ਾਂ ਕੀਤੀਆਂ ਤੇ ਇਹ ਜਿਹੜਾ ਕੰਮ ਮੇਰਾ ਹੈਗਾ ਆ ਇਹ ਵਰਲਡ ਵਾਈਡ ਹੈਗਾ ਆ ਫੋਰ ਲਾਈਫ ਦਾ ਕੰਮ ਤੇ ਹੈਗਾ ਕੀ ਆ ਇਹ ਇਮਿਊਨ ਸਿਸਟਮ ਦੇ ਪ੍ਰੋਡਕਟ ਹੈਗੇ ਆ ਪਰ ਇਹਦੇ ਵਿੱਚ ਜੇ ਆਪਾਂ ਜਾਣਾ ਮੈਂ ਇਹਦੇ ਤੇ ਵੈਬਸਾਈਟ ਦਿੱਤੀ ਆ ਫਿਰ ਇਹ ਵਿਜੂਅਲ ਗਰੁੱਪ ਹੈਗਾ ਜਨਰਲ ਹੈਗਾ ਆ ਫਿਰ ਸੈਕੰਡ ਚੀਜ਼ ਜਦੋਂ ਅਸੀਂ ਦੇਖਦੇ ਹਾਂ ਉਹਦੇ ਤੇ ਆ ਜਾਂਦੀ ਆ ਥੱਲੇ ਡਿਸਕਸ਼ਨ ਡਿਸਕਸ਼ਨ ਮੀਨਸ ਕਿ ਤੁਸੀਂ ਜੋ ਕੁਛ ਵੀ ਗਰੁੱਪ ਤੇ ਕਰ ਰਹੇ ਹੋ ਗਰੋਥ ਮੈਂਟਰਸ਼ਿਪ ਮੈਂਟਰਸ਼ਿਪ ਦੇ ਵਿੱਚ ਮੈਂ ਕੀ ਕਰਦੀ ਹਾਂ ਮੈਂ ਕਈ ਵਾਰੀ ਕਲਾਸਿਸ ਕਰਦੀ ਹਾਂ ਰੂਮਸ ਕਰਦੀ ਹਾਂ ਇਹਦੇ ਵਿੱਚ ਕਿੰਨੇ ਮੈਂਬਰਸ ਹੈਗੇ ਆ ਈਵੈਂਟਸ ਕਿੱਦਾਂ ਦੇ ਤੁਸੀਂ ਕਰਦੇ ਆ ਇਹ ਸਾਰੀ ਲੈਫਟ ਹੈਂਡ ਸਾਈਡ ਤੇ ਜਿਹੜੀ ਸੈਟਿੰਗ ਹੁੰਦੀ ਇਹ ਤੁਸੀਂ ਆਪਣੇ ਅਕੋਰਡਿੰਗ ਇਹਨੂੰ ਗਰੋ ਕਰ ਸਕਦੇ ਆ ਜਿੱਦਾਂ ਹੁਣ ਇੱਕ ਫੇਸਬੁੱਕ ਤੇ ਇੱਕ ਨਵਾਂ ਰੂਲ ਹੈਗਾ ਕਿ ਤੁਸੀਂ ਰੂਮ ਕ੍ਰੀਏਟ ਕਰ ਸਕਦੇ ਉਹਦੇ ਵਿੱਚ ਮੈਂ ਲਾਸਟ ਵੀਕ 3 ਕਲਾਸਾਂ ਕੀਤੀਆਂ ਸੀ ਮੈਂਟਰ ਮੰਡੇ ਹੈਲਥ ਟਾਕ ਤੇ ਵਰਕ ਸਮਾਰਟ ਨਾਟ ਹਾਰਡ ਇਹਦੇ ਵਿੱਚ ਕੀ ਆ ਤੁਹਾਡੇ ਜਿਹੜੇ ਗਰੁੱਪ ਮੈਂਬਰਸ ਹੁੰਦੇ ਉਹ ਤੁਹਾਨੂੰ ਜੁਆਇਨ ਕਰ ਸਕਦੇ ਆ ਫਿਰ ਸੈਕੰਡ ਚੀਜ਼ ਮੈਂ ਜੇ ਤੁਹਾਨੂੰ ਇਹਦੇ ਤੇ ਦਿਖਾਉਣੀ ਚਾਹਵਾਂ ਹੁਣ ਜਿੱਦਾਂ ਆਹ ਮੇਰਾ ਵਾਲਾ ਜਿਹੜਾ ਆਹ ਕਾਲਮ ਹੈਗਾ ਹੈ ਜਿਹੜਾ ਪੇਜ ਹੈਗਾ ਔਰਗੈਨਿਕਲੀ ਇਹ ਗਰੋ ਹੋ ਰਿਹਾ ਇਹਦੇ ਵਿੱਚ 12 ਪੋਸਟ ਕੱਲ ਤੋਂ ਲੈ ਕੇ ਹੁਣ ਜਿਹੜੇ ਆਨਲਾਈਨ ਹੈਗੇ ਆ ਜਿਨ੍ਹਾਂ ਨੂੰ ਮੈਂ ਜੇ ਕਿਉਂਕਿ ਮੈਂ ਇਹਦੇ 'ਚ ਜਿਹੜੀ ਸੈਟਿੰਗ ਕੀਤੀ ਆ ਉਹਦੇ ਵਿੱਚ ਐਡਮਿਨ ਸੈਟਿੰਗ ਦੇ ਨਾਲ ਉਹ ਐਡਮਿਨ ਹੀ ਉਹਨਾਂ ਨੂੰ ਪ੍ਰੂਵ ਕਰੇ ਤੇ ਉਹ ਅੱਗੋਂ ਸ਼ੇਅਰ ਕਰ ਸਕਦਾ ਜਿੱਦਾਂ ਹੁਣ ਜਿਹੜੇ ਇਹਦੇ ਤੇ ਜਦੋਂ ਤੁਸੀਂ ਉਹਦੇ ਤੇ ਕਲਿੱਕ ਕਰੋਗੇ ਇਹਦੇ ਵਿੱਚ ਇਹ ਜਿਹੜੇ ਗਰੁੱਪ ਮੈਂਬਰ ਹੈਗੇ ਇਹਨਾਂ ਨੇ ਆਪਣਾ ਜੋ ਵੀ ਬਿਜ਼ਨਸ ਕਰ ਰਿਹਾ ਉਹਨਾਂ ਨੇ ਅਪਰੂਵ ਕਰਨ ਲਈ ਮੈਨੂੰ ਇਹ ਆਪਣਾ ਭੇਜਿਆ ਹੋਇਆ ਤੇ ਮੈਂ ਉਹਨਾਂ ਨੂੰ ਅਪਰੂਵ ਕਰ ਦੇਵਾਂ ਤੇ ਉਹ ਪੇਜ ਤੇ ਪੋਸਟ ਹੋ ਜਾਣਾ ਇੱਥੇ ਸਾਰਾ ਕੁਛ ਜਿਹੜਾ ਹੈਗਾ ਇਹ ਕੰਮ ਹੈਗਾ ਪਰ ਇਹਨੂੰ ਤੁਸੀਂ ਕਿਵੇਂ ਕਰਨਾ ਆ ਕਦੋਂ ਕਰਨਾ ਆ ਇਹ ਤੁਹਾਡਾ ਆਪਣੇ ਤੇ ਡਿਪੈਂਡ ਕਰਦਾ ਕਿਉਂਕਿ ਤੁਹਾਡਾ ਬਿਜ਼ਨਸ ਹੈਗਾ ਜਿੱਦਾਂ ਹੁਣ ਇਹਦੇ ਵਿੱਚ 75 ਪੀਪਲ ਹੈਗੇ ਆ ਜਿਹੜੇ ਵਾਂਟ ਮੋਰ ਟੂ ਗਰੋ ਦਿਸ ਗਰੁੱਪ ਟੂ ਜੁਆਇਨ ਇਹਦੇ ਤੇ ਗਰੁੱਪ ਦੇ ਵਿੱਚ ਫਿਰ ਦੇਖੋ ਹੁਣ ਤੱਕ ਮੇਰੇ ਕੋਲ 808 ਮੈਂਬਰ ਹੈਗੇ ਆ ਤੇ ਇਹਨਾਂ ਤੇ ਮੇਰਾ ਡਿਪੈਂਡ ਕਰਦਾ ਆ ਕਿ ਮੈਂ ਕਿਹਨੂੰ ਜੁਆਇਨ ਕਰਨਾ ਜਿੱਦਾਂ ਹੁਣ ਸੈਕੰਡ ਹੈਂਡ ਜੂਮ ਤੇ ਕਲੌਡੀਆ ਆਪਣੀ ਮੀਟਿੰਗ ਸਪੈਨਿਸ਼ ਦੇ ਵਿੱਚ ਰਨ ਕਰ ਰਹੀ ਸੀ ਸੋਸ਼ਲ ਮੀਡੀਆ ਬਾਰੇ ਮੈਂ ਉਹਦੀ ਵਾਚ ਪਾਰਟੀ ਆਪਣੇ ਪੇਜ ਤੇ ਕਰਨਾ ਜਾਂ ਗਰੁੱਪ 'ਚ ਕਰਨਾ ਚਾਹੁੰਦੀ ਇਹ ਮੇਰੇ ਤੇ ਡਿਪੈਂਡ ਕਰਦਾ ਆ ਤੇ ਮੈਂ ਉਹਨੂੰ ਆਪਣੇ ਗਰੁੱਪ ਦੇ ਵਿੱਚ ਕੀਤਾ ਹੈਗਾ ਫਿਰ ਤੁਹਾਡੇ ਜਿੱਦਾਂ ਕੋਈ ਪੀਪਲ ਹੈਗੇ ਆ ਉਹਨਾਂ ਨੂੰ ਤੁਸੀਂ ਜੋ ਵੀ ਕੁਛ ਮੈਸੇਜ ਭੇਜਣਾ ਚਾਹੁੰਦੇ ਆ ਉਹਨਾਂ ਦੇ ਨਾਲ ਉਹਨਾਂ ਦੇ ਨਾਲ ਇੰਗੇਜਮੈਂਟ ਜਿੱਦਾਂ ਇੰਗੇਜਮੈਂਟ ਰੱਖਦੇ ਆ ਕਿ ਉਹਨਾਂ ਦਾ ਕੁਸਚਨ ਆਨਸਰ ਬੈਕ ਕਰਦੇ ਆ ਇਟਸ ਟੇਕ ਅ ਟਾਈਮ ਬਟ ਇਟਸ ਔਰਗੈਨਿਕਲੀ ਯੂ ਆਰ ਨਾਟ ਪੇਇੰਗ ਐਨੀਥਿੰਗ ਬਟ ਇਫ ਆਈ ਵਨ ਐਡਵਰਟਾਈਜ਼ ਦੀਸ ਥਿੰਗਸ ਆਈ ਕੈਨ ਡੂ ਦੈਟ ਟੂ ਜਿਹੜੀਆਂ ਜਿੱਦਾਂ ਸੈਟਿੰਗਸ ਹੈਗੀਆਂ ਉਹ ਤੁਸੀਂ ਕਦੇ ਵੀ ਇੱਥੇ ਜਾ ਕੇ ਚੇਂਜ ਕਰ ਸਕਦੇ ਜਿੱਦਾਂ ਹੁਣ ਮੋਰ ਆ ਜਾਂ ਮੈਂ ਪੋਸਟ ਲਿਖਣਾ ਹੋਵੇ ਅੱਜ ਦਾ ਜਿਹੜਾ ਮੇਰਾ ਪੋਸਟ ਮੈਂ ਗੁੱਡ ਮਾਰਨਿੰਗ ਮੈਸੇਜ ਭੇਜ ਰਹੀ ਹਾਂ ਜਿੱਦਾਂ ਸਾਰਿਆਂ ਨੂੰ ਫੋਰ ਐਗਜ਼ਾਮਪਲ ਤੁਸੀਂ ਉਹਦੇ ਤੇ ਲਿਖ ਸਕਦੇ ਆ ਲਿਖ ਕੇ ਉਹਦੇ ਤੇ ਮੈਂ ਕਲਰ ਕਰਨਾ ਚਾਹੁੰਦੀ ਹਾਂ ਮੈਂ ਕਲਰ ਸਿਲੈਕਟ ਕਰ ਦਿੰਦੀ ਹਾਂ ਗੁੱਡ ਮਾਰਨਿੰਗ ਦੈਨ ਉਹਨੂੰ ਮੈਂ ਪੋਸਟ ਕਰਨਾ ਆ ਇੱਥੇ ਸ਼ਡਿਊਲ ਹੈਗਾ ਆ ਆਪਾਂ ਇਹਦੇ ਬਾਰੇ ਨੈਕਸਟ ਕਲਾਸ ਦੇ ਵਿੱਚ ਤੁਹਾਨੂੰ ਇਨਫੋਰਮੇਸ਼ਨ ਦੇਵਾਂਗੇ ਤੇ ਆਪਾਂ ਇਹਨੂੰ ਪੋਸਟ ਕਰ ਰਹੇ ਹਾਂ ਤੇ ਤੁਸੀਂ ਦੇਖ ਸਕਦੇ ਆ ਕਿ ਇਹ ਟੂਲਸ ਜਿਹੜੇ ਹੈਗੇ ਕਿੰਨੇ ਈਜ਼ੀਲੀ ਅਵੇਲੇਬਲ ਹੈਗੇ ਆ ਪੋਸਟ ਹੋ ਗਿਆ ਫਿਰ ਉਹਦੇ ਤੇ ਕਮੈਂਟ ਕਰ ਸਕਦੇ ਆ ਇਹਦੇ ਤੋਂ ਤੁਸੀਂ ਇਹਨਾਂ ਨੂੰ ਜੇ ਅਸੀਂ ਹੁਣ ਜਿੱਦਾਂ ਅੱਜ July 4th ਹੈਗੀ ਆ ਮੈਂ ਇਹਦੇ ਚੋਂ ਕੋਈ ਸਟਿੱਕਰ ਕਲਿੱਕ ਕਰਦੀ ਹਾਂ ਤੇ ਮੈਂ ਸਟਿੱਕਰ ਭੇਜਣਾ ਚਾਹੁੰਦੀ ਹਾਂ ਕਿਸੇ ਨੂੰ ਵੀ ਕਿਸੇ ਦੇ ਪੋਸਟ ਤੇ ਇੰਗੇਜਮੈਂਟ ਤੁਸੀਂ ਉਹਦੇ ਨਾਲ ਰੱਖਦੇ ਆ ਗੱਲਬਾਤ ਕਰਦੇ ਆ ਤੇ ਇਹ ਤੁਸੀਂ ਇੱਦਾਂ ਸਾਰਾ ਕਰ ਸਕਦੇ ਇਹ ਸੀਗਾ ਮੇਰਾ ਅੱਜ ਦਾ ਟੌਪਿਕ ਇਹਦੇ ਵਿੱਚ ਪੇਜ ਤੇ ਗਰੁੱਪ ਬਣਾਉਣ ਦੇ ਵਿੱਚ ਕੀ ਫਰਕ ਹੈਗਾ ਆ ਤੇ ਕਿਵੇਂ ਕ੍ਰੀਏਟ ਕਰ ਸਕਦੇ ਜੇ ਤੁਹਾਡੇ ਕੋਲ ਨਹੀਂ ਹੈਗਾ ਤੇ ਇੱਕ ਪੇਜ ਕ੍ਰੀਏਟ ਕਰੋ ਜੇ ਤੁਸੀਂ ਘਰ ਤੋਂ ਕੰਮ ਕਰਨਾ ਚਾਹੁੰਦੇ ਆ ਤੁਸੀਂ ਕਦੇ ਵੀ ਮੇਰੇ ਨਾਲ ਵੀ ਸੰਪਰਕ ਕਰ ਸਕਦੇ ਆ ਜੇ ਇਹ ਤੁਹਾਨੂੰ ਕਲਾਸ ਚੰਗੀ ਲੱਗੀ ਤੁਸੀਂ ਆਪਣੇ ਜਾਣਨ ਵਾਲਿਆਂ ਨਾਲ ਸ਼ੇਅਰ ਕਰ ਸਕਦੇ ਅੱਜ ਲਈ ਇੰਨਾ ਹੀ ਲਵ ਯੂ ਆਲ ਹੈਪੀ ਗੁੱਡ ਸੈਟਰਡੇ ਇੰਜੋਏ ਯੂਅਰ ਫੈਮਿਲੀ ਇੰਜੋਏ ਯੂਅਰ ਡੇ ਇੰਜੋਏ ਯੂਅਰ ਲਾਈਫ ਯੂ ਲਿਵਿੰਗ ਵਾਂਸ ਐਂਡ ਡੂ ਗ੍ਰੇਟ ਥਿੰਗਸ Okay then, bye bye. I'm gonna like do this class close and thank you very much and have a blessed day.